ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਿੰਦਰ ਬੁੱਟਰ, ਅੰਟਾਰੀਓ ਕਬੱਡੀ ਫੈਡਰੇਸ਼ਨ ਦਾ ਮੈਂਬਰ ਹਾਂ। ਜੋ ਵੀ ਡਰੱਗ ਟੈਸਟ ਦੇ ਆਪਣਾ ਚੱਲ ਰਿਹਾ ਸੀਗਾ ਪ੍ਰੋਗਰਾਮ, ਉਹਦੇ ਵਿੱਚ ਆਪਣੇ ਥੋੜ੍ਹੇ ਜਿਹੇ ਪਲੇਅਰ ਰਹਿ ਗਏ ਸੀ ਜਿਨ੍ਹਾਂ ਨੇ ਨਹੀਂ ਕਰਾਇਆ ਸੀ, ਅਤੇ ਅਸੀਂ ਉਸ ਨੂੰ ਦੁਬਾਰਾ ਕੀਤਾ ਹੈ। ਅਤੇ ਅਸੀਂ ਆਪਣੇ ਵੈਡਨਸਡੇ ਨੂੰ ਜਲੰਧਰ ਦੇ ਵਿੱਚ ਆਉਣ ਵਾਲੇ ਬੁੱਧਵਾਰ ਨੂੰ ਉਹ ਜਲੰਧਰ ਦੇ ਵਿੱਚ ਅਰੇਂਜ ਕਰ ਰਹੇ ਹਾਂ। ਅਸੀਂ ਸਾਰੇ ਹੀ ਜਿੰਨੇ ਵੀ ਕਬੱਡੀ ਦੇ ਆਪਣੇ ਪਲੇਅਰ ਫੈਡਰੇਸ਼ਨਾਂ ਦੇ ਮੈਚ ਖੇਡਦੇ ਆ, ਜਾਂ ਜਿਨੀ ਹੋਰ ਪਲੇਅਰ ਵੀ ਆ ਜਿਨੀ ਬਾਹਰ ਨੂੰ ਆਉਣਾ ਹੈ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਜਲੰਧਰ ਆਪਣੇ ਪਹੁੰਚ ਕੇ ਆਪਣੇ ਟੈਸਟ ਕਰਾਉਣ, ਜੋ ਕਿ ਕੁਐਸਟ ਲੈਬ ਤੋਂ ਟੈਸਟ ਹੋਣੇ ਆ। ਕਾਫੀ ਪਲੇਅਰਾਂ ਦੇ ਪਹਿਲਾਂ ਟੈਸਟ ਹੋ ਵੀ ਚੁੱਕੇ ਆ, ਅਤੇ ਜਿਹੜੇ ਬਾਕੀ ਰਹਿੰਦੇ ਸੀ ਪਲੇਅਰ, ਥੋੜ੍ਹੀ ਉਹ ਵਿੱਚ ਆਪਣੇ ਆ ਗਈ ਸੀ ਕੁਛ ਬਈ ਪਲੇਅਰ ਨਹੀਂ ਕਰਾਉਣਾ ਚਾਹੁੰਦੇ ਸੀ, ਅਤੇ ਅਸੀਂ ਦੁਬਾਰਾ ਆਪਣੇ ਜੋ ਅੰਟਾਰੀਓ ਕਬੱਡੀ ਫੈਡਰੇਸ਼ਨ ਦੇ ਅਕਾਊਂਟ ਹੇਠ ਜਿਹੜੇ ਬਾਕੀ ਪਲੇਅਰ ਰਹਿੰਦੇ ਉਹਨਾਂ ਦੇ ਟੈਸਟ ਕਰਵਾਉਣ ਜਾ ਰਹੇ ਹਾਂ, ਅਤੇ ਜੋ ਉਹਨਾਂ ਦਾ ਰਿਜ਼ਲਟ ਵੀ ਆ ਉਹ ਵੀ ਅੰਟਾਰੀਓ ਕਬੱਡੀ ਫੈਡਰੇਸ਼ਨ ਦੇ ਕੋਲ ਆਵੇਗਾ। ਅਤੇ ਜੋ ਉਸ ਦੀ ਕੀਮਤ ਹੈਗੀ ਆ ਟੈਸਟ ਦੀ, 11,000 ਇੰਡੀਆ ਦਾ 11,000 ਰੁਪਈਆ ਹੋਵੇਗੀ। ਅਤੇ ਅਸੀਂ ਸਾਰੇ ਹੀ ਪਲੇਅਰਾਂ ਨੂੰ ਬੇਨਤੀ ਕਰਦੇ ਹਾਂ, ਅਤੇ ਜੋ ਸਾਡੇ ਨੰਬਰਾਂ 'ਤੇ ਕੋਂਟਰੈਕਟ ਕਰ ਸਕਦੇ ਆ ਸਾਨੂੰ, ਅਤੇ ਜਲੰਧਰ ਬੁੱਧਵਾਰ ਨੂੰ ਟੈਸਟ ਹੋਣਗੇ, ਅਤੇ ਪਲੀਜ਼ ਉੱਥੇ ਪਹੁੰਚ ਕੇ ਅਤੇ ਆਪਣੇ ਟੈਸਟ ਕਰਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੁਖ ਸਿੰਘ ਅਟਵਾਲ ਬੋਲਦਾ, ਅਤੇ ਜਿੱਦਾਂ ਜਿੰਦਰ ਭਾਅ ਜੀ ਨੇ ਦੱਸਿਆ ਹੀ ਆ, ਅਤੇ ਸਾਡੀ ਅੰਟਾਰੀਓ ਫੈਡਰੇਸ਼ਨ ਦੀ ਮੀਟਿੰਗ ਹੋਈ ਸੀ ਪਿਛਲੇ ਦਿਨੀ, ਉਹਦੇ ਵਿੱਚ ਸਾਡੇ ਅੰਟਾਰੀਓ ਵੱਲੋਂ 5 ਜਣਿਆਂ ਦੀ ਡਿਊਟੀ ਲਾਈ ਗਈ ਸੀ, ਜਿਹਦੇ ਵਿੱਚ ਮੈਂ, ਗੁਰਮੁਖ ਸਿੰਘ ਅਟਵਾਲ, ਹਰਜਿੰਦਰ ਸਿੰਘ ਬੁੱਟਰ, ਇੰਦਰਜੀਤ ਸਿੰਘ ਧੁੱਗਾ, ਕੁਲਵਿੰਦਰ ਪੱਤੜ, ਸੁੱਖਾ ਮਾਨ, ਅੰਟਾਰੀਓ ਫੈਡਰੇਸ਼ਨ ਨੇ 5 ਜਣਿਆਂ ਦੀ ਡਿਊਟੀ ਲਾਈ ਸੀ, ਜੋ ਡਰੱਗ ਲਈ ਲੈਬ ਦੇ ਨਾਲ ਗੱਲਬਾਤ ਕਰਨੀ ਸੀਗੀ, ਅਤੇ ਅੰਟਾਰੀਓ ਫੈਡਰੇਸ਼ਨ ਦਾ ਅਕਾਊਂਟ ਕੁਸ਼ਟ ਲੈਬ ਦੇ ਨਾਲ ਸੈਟਅਪ ਹੋ ਚੁੱਕਾ, ਜੋ ਕਿ ਕਿੱਟਾਂ ਸਾਰੀਆਂ ਰੈਡੀ ਹੋ ਕੇ ਮੰਡੇ ਪਹੁੰਚ ਜਾਊਗੀਆਂ ਇੰਡੀਆ ਦੇ ਵਿੱਚ, ਅਤੇ ਬੁੱਧਵਾਰ ਨੂੰ ਟੈਸਟ ਕਰਾਏ ਜਾਣਗੇ। ਅਸੀਂ ਸਾਰੀਆਂ ਫੈਡਰੇਸ਼ਨਾਂ ਦੇ ਰਹਿੰਦੇ ਪਲੇਅਰਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਬੁੱਧਵਾਰ ਨੂੰ ਜਲੰਧਰ ਪਹੁੰਚ ਕੇ ਡਰੱਗ ਟੈਸਟ ਕਰਾਏ ਜਾਣ। ਇੱਕ ਦਿਨ ਦੇ ਵਿੱਚ 70 ਤੋਂ 80 ਪਲੇਅਰਾਂ ਦਾ ਡਰੱਗ ਟੈਸਟ ਹੋਊਗਾ, ਜੋ 3 ਤੋਂ 4 ਦਿਨਾਂ ਵਿੱਚ ਆਲਮੋਸਟ ਸਾਰਿਆਂ ਪਲੇਅਰਾਂ ਦਾ ਡਰੱਗ ਟੈਸਟ ਹੋ ਜਾਊਗਾ। ਅਤੇ ਜੇ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਆ ਤਾਂ ਸਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ। ਥੈਂਕ ਯੂ। ਅਸੀਂ ਸਾਰਿਆਂ ਪਲੇਅਰਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਵੀ ਰਹਿੰਦੇ ਪਲੇਅਰ ਆ ਉਹ ਜ਼ਰੂਰੀ ਡਰੱਗ ਟੈਸਟ ਕਰਾਉਣ। ਬਾਅਦ ਵਿੱਚ ਜਦੋਂ ਅਸੀਂ ਕੈਨੇਡਾ ਬਾਹਰਲੀਆਂ ਫੈਡਰੇਸ਼ਨਾਂ ਨੇ ਇਹਨਾਂ ਨੂੰ ਸਪੋਂਸਰ ਕਰਨਾ, ਅਤੇ ਦੁਬਾਰਾ ਫਿਰ ਉਹਨਾਂ ਦੇ ਟੈਸਟ ਕਰਕੇ ਅਸੀਂ ਬਿਹਾਰ ਉਹਨਾਂ ਨੂੰ ਸਪੋਂਸਰ ਕਰਾਂਗੇ। ਅਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਪਲੀਜ਼ ਜਿਹੜੇ ਰਹਿੰਦੇ ਪਲੇਅਰ ਆ ਫੈਡਰੇਸ਼ਨਾਂ ਦੇ ਉਹ ਸਾਰੇ ਡਰੱਗ ਟੈਸਟ ਕਰਾਉਣ। ਬੁੱਧਵਾਰ ਤੋਂ ਡਰੱਗ ਟੈਸਟ ਸ਼ੁਰੂ ਹੋ ਜਾਣੇ ਆ। ਅਤੇ ਥੈਂਕ ਯੂ ਸੋ ਮੱਚ, ਸਾਰਿਆਂ ਦਾ ਧੰਨਵਾਦ।